गुड मॉर्निंग बेटा। बेटा आज असी स्टोरी करांगे, कहानी वनगी बुक दे विचों है। बस कंडक्टर लिखी की दी हुई है दिलीप कौर टिवाणा दी। ठीक है, लास्ट आप 10 मिनट के अपना ऐसे जो 2 पॉइंट्स रहेंगे वो आप डिस्कस कर लांगे। वनगी बुक खोलो, बस कंडक्टर नाम तो ही क्लियर है। ठीक है, भाव की ये बस कंडक्टर की स्टोरी है। ठीक है, इस कहानी दे विच लेखक ने बहुत वधिया ढंग नाल जिहड़ी एक जिहड़ी कहानी है, मनोविज्ञानिक कहानी है, बस कंडक्टर कहानी है, एक मनोविज्ञानिक कहानी है। मनोविज्ञानिक, मनोविज्ञानिक, मनोविज्ञानिक स्टोरी है। भाव की इस कहानी दे विच बस कंडक्टर दिया मन दिया भावनावां पेश किया है। किन्ने किन्ने पेश किया है? दिलीप कौर टिवाणा ने। इस कहानी दे विच बस कंडक्टर जिहड़ा हुंदा है, बस कंडक्टर का नेम की है? पाली। बस कंडक्टर का नेम, सॉरी, बस कंडक्टर जिहड़ा जीत है, बस कंडक्टर का की नाम है? जीत। बस कंडक्टर दा नेम की है? जीत। ठीक है, जीत नू बेटा अपनी मरी हुई भैन की याद आती है, जो इस कहानी दे विच बस कंडक्टर है, जिदे इर्द गिर्द सारी कहानी घूम रही है। इहदी पिक्चर भी बनी हुई बेटा, इस कहानी दी शॉर्ट पिक्चर बनी हुई है। इस कहानी दे विच जिहड़ा जीत है, जो बस कंडक्टर एक चंगा ते नेक इंसान है, इस कहानी दे विच एक पवित्र रिश्ते नूं पेश कीता गया है। कि रिश्ते नूं पेश कीता गया? पवित्र रिश्ते नूं। ठीक है, पवित्र रिश्ता केड़ा हुंदा है? प्यार दा, भैन भरावां दे प्यार दा पेश कीता गया है। इस कहानी दे विच बस कंडक्टर है जीत, उहदी जिहड़ी एक भैन है, ठीक है, वो मर चुकी है, वो एक बड़ी भैन होती है, वो मर चुकी है। वो किस तरह मरी? 1947 दे विच। उसकी भैन का की नाम है? अमल जी। सारे नेम तुहानू क्लीयर होने चाहिए, क्योंकि वन मार्क्स क्वेश्चन आने। उसकी भैन का की नाम है इस कहानी दे विच? अमल जी। तो उसकी भैन जिहड़ी कि मर चुकी है, वो मरदी किरदा है? वो लाहौर दे विच बेटा। ये 1947 तो पहला की गल है, जदों भारत पाकिस्तान की वंड हुई सी। इस कहानी दे विच जिहड़ा कि लेखक कंडक्टर दी जिहड़ी भैन है, लाहौर दे विच डॉक्टरी की पढ़ाई करती सी। किहदी पढ़ाई करती सी? वो डॉक्टरी की पढ़ाई करती सी। ठीक है, पहला मैं इहदे बारे दस रही हाँ, जीत बारे। ठीक है, डॉक्टरी की पढ़ाई करती सी। जदों 1947 दे विच बेटा वंड हुई, 1947 दे विच देश दी वंड हुई, तां उस वंड दे समय दंगे फसाद होए। दंगे फसादां दे विच उहदी भैन जिहड़ी किसी मर गई। ठीक है, ते उहदा सारा परिवार इंडिया आ गया। बस सॉरी, पाली अजीत जिहड़ा सी कित्थे आ गया? इंडिया आ गया। बड़ी मुश्किल नाल उहने गुजारा कीता ते उहनूं नौकरी मिली कंडक्टर दी। ते उहदी जिहड़ी भैन दी उहदी जिहड़ी याद सी, उहदे दिल वी सी, हर समय अपनी भैन दी याद आउंदी सी। उस तों बाद बेटा दसदे आ बस कंडक्टर दे, ठीक है, उहदी बस दे विच इक लेडी डॉक्टर, ਇੱਕ ਉਹਦੀ ਭੈਣ ਮਰ ਚੁੱਕੀ ਹੈ ਜਿਹਦਾ ਨਾਮ ਅਮਰਜੀਤ ਹੈ, ਅਤੇ ਉਹਦੀ ਉਹਨੂੰ ਆਪਣੀ ਭੈਣ ਦੀ ਯਾਦ ਆਉਂਦੀ ਹੈ, ਅਤੇ ਉਹ ਆਪਣੀ ਮਰੀ ਹੋਈ ਭੈਣ ਨੂੰ ਕਿਹਦੇ ਵਿੱਚ ਦੇਖਦਾ ਹੈ? ਪਾਲੀ ਡਾਕਟਰ ਦੇ ਵਿੱਚ। ਠੀਕ ਹੈ, ਇੱਕ ਡਾਕਟਰ ਹੈ ਜਿਹਦਾ ਨਾਮ ਕੀ ਹੈ? ਪਾਲੀ ਡਾਕਟਰ ਹੈ ਜਿਹਦਾ ਨਾਮ ਕੀ ਹੈ? ਪਾਲੀ ਹੈ। ਉਹਦੀ ਜੋ ਪਾਲੀ ਹੈ ਉਹ ਰੋਜ਼, ਠੀਕ ਹੈ, जीत जो बस जीत जिस बस का कंडक्टर है, कि जीत जिस बस का कंडक्टर है,
उस बस विच बैठती है ठीक है, रोज डेली आउंदी उस बस च, उस पाली दे विच, उस लेडी डॉक्टर दे विच जीत है अपनी मरी हुई भैन नूं देखदा है। इस तरह लगता है कि पाली दे विच उहदी भैन ही होवे, क्योंकि एक डॉक्टर होंगी तो उसकी भैन की कर रही होंगी है, जो 1947 के दंगे होंगे है उसकी भैन भी डॉक्टरी की पढ़ाई कर रही होंगी है। तो पाली दे विच जीत नूं अपनी भैन नजर आती है, अपनी मरी हुई भैन नजर आती है, जिस करके जो बस में बैठती है तो बड़ा ख्याल रखता है। तो इस कहानी दे विच जो पाली है ओदी जिहड़ी बदली है ट्रांसफर है नाभे तो किते हुंदी है पटियाले शहर, ओदी बदली किते हुंदी है नाभे तो पटियाले, भैप की पहला वो नाभे रहिंदी है फिर ओदी ट्रांसफर हो जाती है, जॉब करती है गवर्नमेंट ठीक है, डॉक्टर हुंदी है, ओदी बदली किते हो जाती पटियाले, पर वह अपनी बदली नूं घुमाना चाहती है तो इस करके वह जिहड़ा अपना उहदा मकान जिहड़ा नाभे हुंदा है अपने मकान नूं छड्दी है ठीक है। डेली वो बस दे विच बैठ के नाभे तो कितने आती पटियाले आती, बस दे विच बैठ के पाली नाभे तो कितने आती है पटियाले, किदी बस विच बैठती है जीत दी, ते जीत नू उस डॉक्टर उस पाली दे विच अपनी मरी हुई भैन की जिहड़ी की है नज़र आती है। जिहड़ी पाली है उन्हें बहुत अच्छे तरीके ना कपड़े पाए होंगे, उसकी तनखा कितनी होती है 300 रुपए उसकी तनखा है ठीक है। पाली को इस गल की बड़ी नफरत होती है कि बसा की खड़खड़ की आवाज ठीक है, मोटिया मोटिया सवारियां दे कोल बैठना ठीक है, या धक्के नाल बस दे भी चढ़ना, या कई बार बस दे कई बार बस की उड़ीक करनी, उस गल नूं जिहड़ा कि बहुत नफरत करती, जिहनूं कई बार बस की उड़ीक करनी पै जाए, मोटिया मोटिया जिहड़े सवारियां नाल बैठना पै जाए, या कई इंसान जिहड़े उहनूं घूर घूर के देखदे सन, उह इस गल नूं चंगा नहीं समझदी सी, उहनूं बहुत गुस्सा चढ़दा सी। पर जो जीत हुंदा है कई बार तां उहनूं बस मिल जांदी है ठीक है, जिस बस का कंडक्टर कौन हुंदा है जीत, पर कई बार उहनूं बस नहीं मिलदी, बस भर जांदी, जिस करके उहनूं किन्नी किन्नी देर बस की उड़ीक करनी पैंदी है। एक बार जो पाली उसकी बस में बैठने लिए आती है तो बस नको नक भर जाती है, तो जीत जिहड़ियां सवारियां दे कोल टिकट नहीं हुंदी बिना सवारियां टिकट थले उतारदा भी चलो थले, तो उसने पहला ही पाली लिए सीट रखी हुंदी है अगली सीट ठीक है, उसनों कहता है कि इतों जिहड़ा कि तुसीं थैला चको तो इत्थे बैठ जाओ, सीट उहदे लई ही रखी है। पाली नूं बहुत अच्छा लगता है कि जीत उस नाल बहुत अच्छे तरीके नाल बोलता है। तो एक बार की होंगे कि पाली बस कंडक्टर को टिकट नहीं सॉरी जीत है वो पाली को टिकट के पैसे नहीं लैंदा, उस समय कौन आ जाता है टीटी आ जाता है टिकटा चैक कर, पाली बहुत घबरा जाती है कि उस को टिकट ही नहीं है, वो बड़ी शर्मिंदा होंगी है कि हाए जे इन्हें मैनू फड़ लिया की कहे कि एक डॉक्टर के कोल टिकट ही नहीं है, पहला तो उन्होंने गुस्सा आता है ते जीत दे जिन्हें वो टिकट नहीं ली होंगी, क्योंकि जो टिकट चैक करेगा तो मैं किस तरह उन्होंने महसूस करेगा तो शर्मसार हो जाएगी। पर जो टीटी आता है तो की कहता है कि इसकी टिकट किसी को मेरे को है, पाली टिकट किसी को है मेरे को है, अपने वो थैले टिकट करके दिखाता है, तो उन्होंने बहुत चंगा लगता है कि वह कहें कि पाली सारा दिन सोचती रही है बस कंडक्टर ने जिदी तनखा सिर्फ 60 रुपए है, जीत की तनखा कितनी होती 60 रुपए, तो मेरी तो तनखा इन्नी 300 रुपए, उन्हें मेरे को टिकट क्यों नहीं ली, तो फिर उन्हें टिकट जिहड़ी की है अपनी तनखा दे विच्चों मेरे टिकट के पैसे क्यों दिते, वो सारा दिन ऑफिस जाके सोचती रहती है। फिर जो वापस आती है तो जीत उन्हें दसदा है कि उस दे विच उसनू अपनी मरी हुई भैन दिखाई दिंदी है ठीक है। फिर अपनी उहदी भैन दे बारे पुछदी है तो कहिंदी कि 1947 दे दंगिया दे विच जीत कहिंदा कि उहदी भैन डॉक्टरी कर रही सी ते मर जांदी है, ते मरी हुई भैन नू
जिहड़ा कि उहदे विच देखदा है, किहदे विच देखदा है, पाली विच देखदा है। पाली बहुत बेचैन, उहनूं समझ नहीं आई जदों गल सुणदी, ठीक है, जदों अजिही गल सुणदी, क्योंकि उहनूं पहलां तां पता नहीं हुंदा उहने अजिहा क्यों कीता, टिकट दे पैसे क्यों दित्ते, मेरा इन्ना ख्याल क्यों रखदा है। पहलां तां उहनूं इस गल दी समझ ही नहीं आउंदी कि जीत है उहदा इन्ना ख्याल क्यों रखदा है, इन्ना उहदे नाल प्यार क्यों करदा है, ਤੇ ਕਿਉਂ ਉਹਨੂੰ ਜਗ੍ਹਾ ਉਹਦੀ ਉਹਦੇ ਲਈ ਪਹਿਲਾਂ ਹੀ ਜਗ੍ਹਾ ਰੱਖਦਾ ਹੈ। ਤਾਂ ਜਦੋਂ ਉਹ ਦੱਸਦਾ ਹੈ ਕਿ ਉਹਨੂੰ ਉਹਦੇ ਵਿੱਚ ਮਰੀ ਹੋਈ ਭੈਣ ਦੀ ਯਾਦ ਆਉਂਦੀ ਹੈ, ਤਾਂ ਉਹਨੂੰ ਸਮਝ ਨਹੀਂ ਆਉਂਦੀ ਉਹ ਕੀ ਕਰੇ ਤੇ ਕੀ ਨਾ ਕਰੇ। ਤੇ ਪਾਲੀ ਮੂੰਹ ਪਿਰੀਆਂ ਅਖੀਰ ਤੇ, ਠੀਕ ਹੈ, ਅੱਖਾਂ ਦੇ ਵਿੱਚ ਉਹਦੇ ਵੀ ਅੱਥਰੂ ਆ ਜਾਂਦੇ ਹਨ, ਤੇ ਮੂੰਹ ਪੀਗੀ, ਠੀਕ ਹੈ, ਅੱਖਾਂ ਦੇ ਵਿੱਚ ਅੱਥਰੂ ਲੈ ਕੇ ਉਹਨੂੰ ਦੇਖਦੀ ਰਹਿੰਦੀ ਹੈ, ਉੱਥੋਂ ਚਲੀ ਜਾਂਦੀ। ਭਾਵ ਕਿ ਇੱਥੇ ਸਟੋਰੀ ਖਤਮ ਹੋ ਜਾਂਦੀ ਹੈ ਇਸ ਕਹਾਣੀ ਦੇ ਵਿੱਚ। ਠੀਕ ਹੈ, ਭੈਣ ਭਰਾ ਦੇ ਪਵਿੱਤਰ ਪਿਆਰ ਨੂੰ ਪੇਸ਼ ਕੀਤਾ ਗਿਆ ਕਿ ਜੂਰੀ ਰਿਸ਼ਤਾ ਜਿਹੜਾ ਕੀ ਹੈ, ਕਿ ਹਰ ਰਿਸ਼ਤਾ ਜਿਹੜਾ ਹਰ ਰਿਸ਼ਤੇ ਦੀ ਕਦਰ ਕਰੋ। ਇਸ ਕਹਾਣੀ ਦੇ ਵਿੱਚ ਵੀ ਲੇਖਕ ਨੇ, ਠੀਕ ਹੈ, ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨੂੰ ਪਿਆਰ ਬਿਆਨ ਕੀਤਾ ਹੈ। ਇੱਕ ਮਨੋਵਿਗਿਆਨਿਕ ਕਹਾਣੀ ਹੈ ਜਿਸ ਵਿੱਚ ਪਾਲੀ, ਠੀਕ ਹੈ, ਕਿ ਇੱਕ ਡਾਕਟਰ, ਪਾਲੀ ਕੀ ਇੱਕ ਡਾਕਟਰੀ ਹੈ ਜੋ ਨਾਭੇ ਤੋਂ, ਠੀਕ ਹੈ, ਜਿਹਦੀ ਬਦਲੀ ਕੀ ਹੋ ਜਾਂਦੀ ਹੈ, ਪਟਿਆਲੇ ਹੋ ਜਾਂਦੀ ਹੈ, ਅਤੇ ਜੀਤ ਕੀ ਹੈ ਬੱਸ ਕੰਡਕਟਰ ਹੈ। ਇਹਨਾਂ ਦੋਨਾਂ ਦੁਆਲੇ ਜਿਹੜੀ ਕਿ ਕਹਾਣੀ ਘੁੰਮਦੀ ਹੈ, ਬੱਸ ਦੇ ਵਿੱਚ ਪੂਰੀ ਸਟੋਰੀ ਲਿਖੀ ਹੋਣੀ, ਠੀਕ ਹੈ, ਜਿਹੜੇ ਮਾਹੌਲ ਕੀ ਹੈ, ਸਟੇਜ ਕੀ, ਬੱਸ ਹੀ ਹੈ, ਅਤੇ ਉਸ ਮਾਹੌਲ ਦੇ ਵਿੱਚ ਉਹਨੇ ਪੂਰੀ ਇੱਕ ਸਟੋਰੀ ਲਿਖੀ। ਸਟੋਰੀ ਸਮਝ ਆ ਗਈ ਬੇਟਾ ਸਾਰਿਆਂ ਨੂੰ, ਪਾਲੀ ਕੌਣ ਹੈ, ਬੱਸ ਕੰਡਕਟਰ ਕੌਣ ਹੈ, ਕਿਉਂ ਉਹਦੇ ਵਿੱਚ ਆਪਣੀ ਮਰੀ ਹੋਈ ਭੈਣ ਦੀ ਯਾਦ ਆਉਂਦੀ ਹੈ। ਕਲੀਅਰ ਹੈ ਬੇਟਾ ਸਾਰਿਆਂ ਨੂੰ ਸਟੋਰੀ? ਓਕੇ, ਕੱਲ੍ਹ ਆਪਾਂ ਸਟੋਰੀ ਰੀਡ ਕਰਾਂਗੇ, ਠੀਕ ਹੈ, ਕੱਲ੍ਹ ਆਪਾਂ ਸਟੋਰੀ ਰੀਡ ਕਰਾਂਗੇ। ਵਨਗੀ ਬੁੱਕ ਲੈ ਲੈਣੀ ਕੱਲ੍ਹ, ਠੀਕ ਹੈ, ਆਪਣੀ ਲੈ ਕੇ ਤਾਂ ਬੈਠ ਰੱਖਣਾ, ਤੁਹਾਡੇ ਕੋਲ ਹੀ ਰੀਡ ਕਰਾਉਣੀ ਹੈ, ਅਤੇ ਵਨ ਮਾਸ ਕੁਸ਼ਚਨ ਕਰਾਂਗੇ। ਹੁਣ ਆਪਾਂ ਲੇਖ ਕਰਾਂਗੇ ਭ੍ਰਿਸ਼ਟਾਚਾਰੀ ਆਪਣਾ ਜਿਹੜਾ ਰਹਿੰਦਾ, ਠੀਕ ਹੈ। ਓਕੇ ਬੇਟਾ, ਆਪਣੀ ਨੋਟਬੁੱਕ ਖੋਲ੍ਹ ਲਓ ਬੇਟਾ। ਹੁਣ ਆਪਾਂ ਕਰਾਂਗੇ ਭ੍ਰਿਸ਼ਟਾਚਾਰ ਦੀ ਸਮੱਸਿਆ ਲੇਖ। ਆਪਾਂ ਫਸਟ ਪੁਆਇੰਟ ਭੂਮਿਕਾ ਵੀ ਕਰਨੀ ਸੀ, ਉਸ ਤੋਂ ਬਾਅਦ ਆਪਾਂ ਕੀਤਾ ਸੀ ਹਰ ਪਾਸੇ ਭ੍ਰਿਸ਼ਟਾਚਾਰ, ਕਿਹੜੇ ਕਿਹੜੇ ਪੁਆਇੰਟ ਕੀਤੇ ਸੀ, ਡਾਕਟਰੀ ਖੇਤਰ ਵੀ ਭ੍ਰਿਸ਼ਟਾਚਾਰ, ਵਿੱਦਿਅਕ ਖੇਤਰ ਵੀ ਭ੍ਰਿਸ਼ਟਾਚਾਰ, ਰਾਜਨੀਤਿਕ ਖੇਤਰ ਦੇ ਵਿੱਚ ਭ੍ਰਿਸ਼ਟਾਚਾਰ। ਇੱਕ ਹੋਰ ਕਿਹੜਾ ਪੁਆਇੰਟ ਕੀਤਾ ਸੀ? ਹਾਂਜੀ ਜੀ ਆ ਬੇਟਾ, ਹਾਂਜੀ ਮੈਮ, ਕਾਨੂੰਨ ਦੇ ਖੇਤਰ ਵਿੱਚ। ਹਾਂ, ਕਾਨੂੰਨ ਦੇ ਖੇਤਰ ਵਿੱਚ ਭ੍ਰਿਸ਼ਟਾਚਾਰ 4 ਪੁਆਇੰਟ ਹੈ ਕੀਤੇ ਸੀ, ਤੇ ਕੋਟੇਸ਼ਨਸ ਲਿਖਵਾਈ ਸੀ, ਠੀਕ ਹੈ, ਨਾ ਇੱਥੇ ਕੋਈ ਸੱਚ ਦਾ ਪੱਖ ਲੈਂਦਾ ਹੈ, ਇੱਥੇ ਦਾ ਝੂਠ ਦਾ ਹੀ ਮੁੱਲ ਪੈਂਦਾ ਹੈ, ਜੇ ਗੱਲ ਕਰੀਏ ਸੱਚਾਈ ਦੀ ਤਾਂ ਕੋਈ ਨਾ ਕੋਈ ਭ੍ਰਿਸ਼ਟਾਚਾਰੀ ਗੱਲ ਦੱਬ ਲੈਂਦਾ ਹੈ। ਓਕੇ, ਹੁਣ ਆਪਾਂ ਨੈਕਸਟ ਕਰਾਂਗੇ, ਨੈਕਸਟ 3rd ਪੁਆਇੰਟ, ਹਰ ਪਾਸੇ ਪੈਸਾ ਪ੍ਰਧਾਨ, ਹਰ ਪਾਸੇ ਪੈਸਾ ਪ੍ਰਧਾਨ। ਫਿਰ ਆਪਾਂ ਕਰਾਂਗੇ ਭ੍ਰਿਸ਼ਟਾਚਾਰ ਦੀ ਸਮੱਸਿਆ ਦਾ ਕਾਰਨ, ਕਿਉਂ ਭ੍ਰਿਸ਼ਟਾਚਾਰ ਦੀ ਸਮੱਸਿਆ ਇੰਨੀ ਫੈਲ ਚੁੱਕੀ ਹੈ, ਠੀਕ ਹੈ, ਹਰ ਪਾਸੇ ਪੈਸਾ ਪ੍ਰਧਾਨ, ਅੱਜ ਭ੍ਰਿਸ਼ਟਾਚਾਰ ਦੀ ਸਮੱਸਿਆ ਇੰਨੀ ਜ਼ਿਆਦਾ ਕਿਉਂ ਵੱਧ ਗਈ ਹੈ, ਕਿਉਂਕਿ ਅੱਜ ਹਰ ਪਾਸੇ ਕੀ ਹੈ, ਪੈਸਾ ਪ੍ਰਧਾਨ ਹੈ, ਰਿਸ਼ਤੇ ਸਿਰਫ ਪੈਸੇ ਦੇ ਹੀ ਰਹਿ ਗਏ ਹਨ, ਲੋਕ ਇੰਨੇ ਜ਼ਿਆਦਾ ਲਾਲਚੀ ਹੋ ਚੁੱਕੇ ਹਨ ਕਿ ਹਰ ਪਾਸੇ ਬੇਈਮਾਨੀ ਹੈ, ਲੁੱਟ ਖਸੁੱਟ ਹੈ, ਬੇਇਨਸਾਫੀ ਹੈ ਤੇ ਰਿਸ਼ਵਤਖੋਰੀ ਹੈ। ਤੇ ਅੱਜ ਕੱਲ੍ਹ ਲੋਕ ਇੰਨੇ ਲਾਲਚੀ ਹੋ ਚੁੱਕੇ ਹਨ ਕਿ ਹਰ ਪਾਸੇ ਕੀ ਹੈ, ਬੇਈਮਾਨੀ, ਲੁੱਟ ਖਸੁੱਟ, ਰਿਸ਼ਵਤਖੋਰੀ ਪ੍ਰਧਾਨ ਹੈ। ਅੱਜ ਬਿਨਾਂ ਪੈਸੇ ਤੋਂ ਇਨਸਾਨ ਦੀ ਕੋਈ ਵੀ ਕੀਮਤ ਹੀ ਨਹੀਂ ਹੈ। ਜਿੱਥੇ ਮਰਜ਼ੀ ਚਲੇ ਜਾਓ ਤੁਸੀਂ, ਜੇ ਤੁਹਾਡੇ ਕੋਲ ਪੈਸਾ ਨਹੀਂ ਤਾਂ ਤੁਹਾਡੀ ਕੋਈ ਵੀ ਕਦਰ ਨਹੀਂ ਕਰਦਾ। ਛੋਟੇ ਤੋਂ ਛੋਟਾ ਕੰਮ ਤੇ ਵੱਡੇ ਤੋਂ ਵੱਡਾ ਕੰਮ ਬਿਨਾਂ ਪੈਸੇ ਤੋਂ ਹੁੰਦਾ ਹੀ ਨਹੀਂ। ਚਾਹੇ ਬੱਚਿਆਂ ਦੀ ਸਕੂਲ ਦੀ ਫੀਸ ਲੈ ਲਓ, ਠੀਕ ਹੈ, ਚਾਹੇ ਮੈਡੀਕਲ ਖੇਤਰ ਦੇ ਵਿੱਚ ਲੈ ਲਓ, ਰਾਜਨੀਤੀ ਖੇਤਰ ਦੇ ਵਿੱਚ ਲੈ ਲਓ, ਹਰ ਜ਼ਰੂਰਤ ਦੀ ਚੀਜ਼ ਬਿਨਾਂ ਪੈਸੇ ਤੋਂ ਅਸੀਂ ਪੂਰੀ ਨਹੀਂ ਕਰ ਸਕਦੇ। ਇੱਥੋਂ ਤੱਕ ਕਿ ਅੱਜ ਕੱਲ੍ਹ ਰਿਸ਼ਤੇਦਾਰੀ ਵੀ, ਭੈਣ ਭਰਾ ਦਾ ਰਿਸ਼ਤਾ, ਉਹ ਸਿਰਫ ਪੈਸੇ ਦਾ ਹੀ ਰਹਿ ਗਿਆ ਹੈ।
ਜਿਸ ਕਰਕੇ ਜਿਹੜੀ ਕਿ ਭ੍ਰਿਸ਼ਟਾਚਾਰ ਦੀ ਸਮੱਸਿਆ ਪੈਦਾ ਹੋ ਰਹੀ ਹੈ ਜਾਇਜ਼ ਤੇ ਨਜਾਇਜ਼ ਢੰਗ ਨਾਲ ਭਾਵ ਕਿ ਗਲਤ ਤੇ ਠੀਕ ਢੰਗ ਨਾਲ ਹਰ ਕੋਈ ਪੈਸਾ ਕਮਾਉਣ ਦੇ ਬਾਰੇ ਸੋਚਦਾ ਹੈ ਉਹ ਇਹ ਨਹੀਂ ਸੋਚਦਾ ਜੋ ਕਿਸ ਨਾਲ ਗਲਤ ਕਰ ਰਿਹਾ ਹੈ ਤੇ ਦੂਸਰੇ ਨੂੰ ਕਿੰਨੀ ਤਕਲੀਫ ਹੋਵੇਗੀ ਉਹ ਸਿਰਫ ਆਪਣੀਆਂ ਜੇਬਾਂ ਭਰਨ ਦੇ ਬਾਰੇ ਸੋਚਦਾ ਹੈ ਓਕੇ ਨੈਕਸਟ ਹੈ ਹੁਣ ਭ੍ਰਿਸ਼ਟਾਚਾਰੀ ਦਾ ਕਾਰਨ ਉਹਦਾ ਕਾਰਨ ਕੀ ਹੈ ਬੇਟਾ ਹਾਂਜੀ ਬੇਟਾ ਕੌਣ ਸੁਣਾਏਗਾ ਭ੍ਰਿਸ਼ਟਾਚਾਰੀ ਦਾ ਕਾਰਨ ਰੀਜ਼ਨ ਕੀ ਹੈ ਕਿਉਂ ਹਰ ਪਾਸੇ ਪੈਸਾ ਵਧਾਉਣਾ ਕਿਉਂ ਲਾਲਚੀ ਹੋ ਗਏ ਹਾਂਜੀ ਸੁਣਾਏਗਾ ਬੇਟਾ ਕੋਈ ਪੁਆਇੰਟ ਰੀਜ਼ਨ ਕੀ ਹੈ ਭ੍ਰਿਸ਼ਟਾਚਾਰੀ ਦਾ ਕਿਉਂ ਇੰਨੇ ਲੋਕ ਲਾਲਚੀ ਹੋ ਗਏ ਹਨ ਹਾਂਜੀ ਗੁਰਪਾਲ ਹਰ ਕੋਈ ਆਪਣੇ ਬੱਚਿਆਂ ਤੇ ਆਪਣੇ ਪਰਿਵਾਰ ਦਾ ਭਵਿੱਖ ਸੁਰੱਖਿਅਤ ਕਰਨ ਵਾਸਤੇ ਪੈਸੇ ਪਿੱਛੇ ਦੌੜਦਾ ਹੈ ਇਸ ਕਰਕੇ ਭ੍ਰਿਸ਼ਟਾਚਾਰੀ ਦਾ ਚਲਨ ਬਹੁਤ ਵੱਧ ਗਿਆ ਚੁੱਕਾ ਹੈ ਬਹੁਤ ਵੱਧ ਚੁੱਕਿਆ ਹੈ ਠੀਕ ਹੈ ਐਨੀ ਅਦਰ ਬੇਟਾ ਹਾਂਜੀ ਕੋਈ ਹੋਰ ਪੁਆਇੰਟ ਹੋਵੇ ਮਾਈਂਡ ਦੇ ਵਿੱਚ ਕਿਉਂ ਲੋਕੀ ਅੱਜ ਕੱਲ ਪੈਸੇ ਪਿੱਛੇ ਦੌੜਦੇ ਆ ਆਪਾਂ ਲਾਸਟ ਐਸੇ ਕਿਹੜਾ ਕੀਤਾ ਸੀ ਹਾਂਜੀ ਯੈਸ ਜਾਨਵੀ ਹਾਂਜੀ ਬੇਟਾ ਮੈਮ ਗਰੀਬੀ ਬੇਰੁਜ਼ਗਾਰੀ ਮਹਿੰਗਾਈ ਤੇ ਅਨਪੜ੍ਹਤਾ ਭ੍ਰਿਸ਼ਟਾਚਾਰੀ ਵਿੱਚ ਵਾਧਾ ਕਰਦੇ ਹਨ ਜਿਨ੍ਹਾਂ ਨੂੰ ਤਨਖਾਹ ਘੱਟ ਮਿਲਦੀ ਹੈ ਉਹ ਵੀ ਪੈਸੇ ਕਮਾਉਣ ਦੇ ਲਾਲਚ ਵਿੱਚ ਇਹੋ ਜਿਹੇ ਹੀ ਰਸਤੇ ਲੱਭਦੇ ਹਨ ਉਹਨਾਂ ਨੂੰ ਘਰ ਘਰ ਟੱਕਰਾਂ ਮਾਰਨੀਆਂ ਪੈਂਦੀਆਂ ਹਨ ਨੌਕਰੀਆਂ ਲੱਭਣ ਲਈ ਤੇ ਇਸ ਲਈ ਉਹ ਭ੍ਰਿਸ਼ਟਾਚਾਰੀ ਵਾਲੇ ਪਾਸੇ ਤੁਰ ਪੈਂਦੇ ਹਨ ਅਮੀਰ ਤੋਂ ਅਮੀਰ ਸਭ ਭ੍ਰਿਸ਼ਟਾਚਾਰੀ ਅੱਜ ਕੱਲ੍ਹ ਹੋ ਚੁੱਕੇ ਹਨ ਵੈਰੀ ਗੁੱਡ ਬੇਟਾ ਐਨੀ ਅਦਰ ਬੇਟਾ ਐਨੀ ਅਦਰ ਸਟੂਡੈਂਟ ਬੇਟਾ ਹਾਂਜੀ ਬਸ ਗੁਰਪਾਲ ਨੇ ਸੁਣਾ ਤਾ ਹੋਰ ਕੋਈ ਸਟੂਡੈਂਟ ਨਹੀਂ ਹੈ ਬੇਟਾ ਹਾਂਜੀ ਮਾਨੇ ਵੀ ਅਨਮਿਊਟ ਯੋਰਸੈਲਫ ਬੇਟਾ ਯੈਸ ਮੈਮ ਹਾਂਜੀ ਭ੍ਰਿਸ਼ਟਾਚਾਰੀ ਦਾ ਕਾਰਨ ਕੀ ਹੈ ਬੇਟਾ ਕਿਉਂ ਇੰਨੀ ਜ਼ਿਆਦਾ ਫੈਲ ਰਹੀ ਹੈ ਦੇਸ਼ ਵਿੱਚ ਵੱਧਦੀ ਮਹਿੰਗਾਈ ਕਰਕੇ ਲੋਕ ਗਲਤ ਕੰਮ ਕਰਦੇ ਹਨ ਅਤੇ ਭ੍ਰਿਸ਼ਟਾਚਾਰੀ ਨੂੰ ਵਾਧਾ ਮਿਲਦਾ ਹੈ ਸ਼ਾਬਾਸ਼ ਗੁੱਡ ਬਾਕੀ ਲਿਖਾਂਗੇ ਗੁੱਡ ਭ੍ਰਿਸ਼ਟਾਚਾਰੀ ਦਾ ਕਾਰਨ ਕੀ ਹੈ ਆਪਾਂ ਲਿਖਾਂਗੇ ਵੱਧਦੀ ਮਹਿੰਗਾਈ ਆਪਾਂ ਮਹਿੰਗਾਈ ਵਾਲਾ ਐਸੇ ਕੀਤਾ ਨਾ ਠੀਕ ਹੈ ਉਹਦੇ ਚ ਐਡ ਕਰ ਲਓ ਭ੍ਰਿਸ਼ਟਾਚਾਰੀ ਦਾ ਮੁੱਖ ਕਾਰਨ ਕੀ ਹੈ ਵੱਧਦੀ ਮਹਿੰਗਾਈ ਹੈ ਅੱਜ ਹਰ ਚੀਜ਼ ਦੀ ਕੀਮਤ ਅਸਮਾਨ ਨੂੰ ਛੂ ਰਹੀ ਹੈ ਚਾਹੇ ਉਹ ਦਾਲ ਹੈ ਸਬਜ਼ੀਆਂ ਫਲ ਹੈ ਅਨਾਜ ਹੈ ਦਵਾਈਆਂ ਹੈ ਪੈਟਰੋਲ ਹੈ ਡੀਜ਼ਲ ਹੈ ਹਰ ਚੀਜ਼ ਬਾਰੇ ਲਿਖ ਲੈਣਾ ਠੀਕ ਹੈ ਅੱਜ ਹਰ ਚੀਜ਼ ਦੀ ਕੀਮਤ ਕੀ ਹੈ ਸਮਾਨ ਨੂੰ ਛੂ ਰਹੀ ਹੈ ਬੱਚਿਆਂ ਦੀ ਐਜੂਕੇਸ਼ਨ ਹੈ ਠੀਕ ਹੈ ਇੰਨੀ ਜ਼ਿਆਦਾ ਮਹਿੰਗੀ ਹੋ ਚੁੱਕੀ ਹਰ ਚੀਜ਼ ਦਾ ਰੇਟ ਇੰਨਾ ਜ਼ਿਆਦਾ ਵੱਧ ਚੁੱਕਾ ਹੈ ਇੱਕ ਆਮ ਇਨਸਾਨ ਮਿਹਨਤ ਕਰਨ ਦੇ ਬਾਵਜੂਦ ਵੀ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਸਕਦਾ ਸੇਵ ਨਹੀਂ ਕਰ ਸਕਦਾ ਪੈਸੇ ਨਹੀਂ ਬਚਾ ਸਕਦਾ ਇਸ ਕਰਕੇ ਉਹ ਹਰ ਗਲਤ ਤਰੀਕਾ ਅਪਣਾਉਂਦਾ ਹੈ ਕਿ ਕਿਸ ਤਰੀਕੇ ਉਹ ਜ਼ਿਆਦਾ ਤੋਂ ਜ਼ਿਆਦਾ ਪੈਸਾ ਕਮਾ ਸਕੇ ਅਤੇ ਇਸ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਆਪਣੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਸਕੇ ਆਪਣੇ ਬੱਚਿਆਂ ਨੂੰ ਇੱਕ ਵਧੀਆ ਐਜੂਕੇਸ਼ਨ ਦੇ ਸਕੇ ਬੱਚਿਆਂ ਨੂੰ ਅੱਛਾ ਖਾਣਾ ਦੇ ਸਕੇ ਇਸਦੇ ਲਈ ਹਰ ਗਲਤ ਤਰੀਕੇ ਦੀ ਵਰਤੋਂ ਕਰਦਾ ਹੈ ਇਹ ਗਰੀਬ ਇਨਸਾਨ ਵਿਚਾਰਾ ਦਿਨ ਭਰ ਮਿਹਨਤ ਕਰਕੇ ਉਹਨੂੰ ਦੋ ਵਕਤ ਦੀ ਰੋਟੀ ਨਸੀਬ ਨਹੀਂ ਹੁੰਦੀ ਠੀਕ ਹੈ ਇਸ ਲਈ ਉਹ ਵੀ ਸੋਚਦਾ ਹੈ ਕਿ ਕਿਸ ਤਰੀਕੇ ਉਹ ਪੈਸਾ ਕਮਾਵੇ ਤਾਂ ਕਿ ਉਹ ਦੋ ਵਕਤ ਦੀ ਰੋਟੀ ਖਾ ਸਕੇ ਇਸ ਲਈ ਬੇਟਾ ਮਹਿੰਗਾਈ ਦੇ ਕਰਕੇ ਜਿਹੜੀ ਹੈ ਅੱਜ ਭ੍ਰਿਸ਼ਟਾਚਾਰ ਦੀ ਸਮੱਸਿਆ ਇੰਨੀ ਜ਼ਿਆਦਾ ਫੈਲ ਚੁੱਕੀ ਹੈ ਇੰਨੀ ਜ਼ਿਆਦਾ ਭਿਆਨਕ ਰੂਪ ਲੈ ਚੁੱਕੀ ਕਿ ਹਰ ਪਾਸੇ ਰਿਸ਼ਵਤਖੋਰੀ ਹੈ ਲੁੱਟ ਕਸੁੱਟ ਹੈ ਬੇਈਮਾਨੀ ਹੈ ਠੀਕ ਹੈ ਕੋਟੇਸ਼ਨ ਲਿਖ ਲਓ ਬੇਟਾ ਇੱਥੇ ਸਾਡਿਆਂ ਨੇ ਹੀ ਸਾਨੂੰ ਤੋੜ ਕੇ ਰੱਖ ਦਿੱਤਾ ਇਹਨੂੰ ਐਕਸਪਲੇਨ ਜ਼ਰੂਰ ਕਰਨਾ ਅੱਛਾ ਵੱਡੀ ਮਹਿੰਗਾਈ ਨੂੰ ਸਾਡਿਆਂ ਨੇ ਹੀ ਸਾਨੂੰ ਤੋੜ ਕੇ ਰੱਖ ਦਿੱਤਾ ਸਾਡਿਆਂ ਨੇ ਹੀ ਸਾਨੂੰ ਤੋੜ ਕੇ ਰੱਖ ਦਿੱਤਾ ਭਾਰਤ ਦੇ ਹਾਲਾਤਾਂ ਨੂੰ
ਭਾਰਤ ਦੇ ਹਾਲਾਤਾਂ ਨੂੰ ਗਰੀਬੀ ਬੇਰੁਜ਼ਗਾਰੀ ਭਾਰਤ ਦੇ ਹਾਲਾਤਾਂ ਨੂੰ ਗਰੀਬੀ ਬੇਰੁਜ਼ਗਾਰੀ ਭ੍ਰਿਸ਼ਟਾਚਾਰੀ ਮਹਿੰਗਾਈ ਭਾਰਤ ਦੇ ਹਾਲਾਤਾਂ ਨੂੰ ਗਰੀਬੀ ਬੇਰੁਜ਼ਗਾਰੀ ਮਹਿੰਗਾਈ ਨੇ ਝੰਜੋੜ ਕੇ ਰੱਖ ਦਿੱਤਾ। ਠੀਕ ਹੈ ਕੋਟੇਸ਼ਨ ਬੇਟਾ, ਤੁਹਾਨੂੰ ਕੋਈ ਵੀ ਸਮੱਸਿਆ ਨਾਲ ਰਿਲੇਟਿਡ ਲੇਖ ਆ ਜਾਏ ਉਹਦੇ 'ਚ ਲਿਖ ਸਕਦੇ ਹੋ। ਠੀਕ ਹੈ, ਚਾਹੇ ਮਹਿੰਗਾਈ ਹੈ, ਚਾਹੇ ਭ੍ਰਿਸ਼ਟਾਚਾਰੀ ਹੈ, ਚਾਹੇ ਗਰੀਬੀ ਹੈ। ਠੀਕ ਹੈ, ਕਿਸੇ ਵੀ ਕੋਟੇਸ਼ਨ ਕਿਸੇ ਦੇ ਵਿੱਚ ਵੀ ਤੁਸੀਂ ਕੋਟੇਸ਼ਨ ਐਜ ਕਰ ਸਕਦੇ ਹੋ। ਠੀਕ ਹੈ, ਭਾਰਤ ਦੇ ਹਾਲਾਤਾਂ ਨੂੰ ਸਾਡਿਆਂ ਨੇ ਹੀ ਸਾਨੂੰ ਤੋੜ ਕੇ ਰੱਖ ਦਿੱਤਾ। ਭਾਰਤ ਦੇ ਹਾਲਾਤਾਂ ਨੂੰ ਗਰੀਬੀ ਬੇਰੁਜ਼ਗਾਰੀ ਭ੍ਰਿਸ਼ਟਾਚਾਰੀ ਮਹਿੰਗਾਈ ਨੇ ਝੰਜੋੜ ਕੇ ਰੱਖ ਸਕਦਾ। ਓਕੇ, ਕਲੀਅਰ? ਚਾਹੇ ਗਰੀਬੀ ਹੈ, ਚਾਹੇ ਮਹਿੰਗਾਈ ਹੈ, ਚਾਹੇ ਬੇਰੁਜ਼ਗਾਰੀ ਹੈ, ਚਾਹੇ ਭ੍ਰਿਸ਼ਟਾਚਾਰੀ ਹੈ, ਕੋਈ ਵੀ ਲੇਖ ਆ ਜਾਵੇ ਕੋਟੇਸ਼ਨ ਤੁਸੀਂ ਐਡ ਕਰ ਲਈ। ਠੀਕ ਹੈ, ਇੱਕ ਅੱਗੇ ਵੀ ਲਿਖਵਾਈ ਸੀ ਨਾ। ਓਕੇ, ਹੁਣ ਨੈਕਸਟ ਹੈ ਲਾਸਟ ਪੈਰਾ ਸਾਰੰਸ਼। ਸਾਰੰਸ਼ ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਭ੍ਰਿਸ਼ਟਾਚਾਰ ਦੀ ਜਿਹੜੀ ਸਮੱਸਿਆ ਹੈ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਜੇ ਇਸ ਨੂੰ ਰੋਕਿਆ ਨਾ ਗਿਆ ਤਾਂ ਇੱਕ ਨਾ ਇੱਕ ਦਿਨ ਇਹ ਬੁੱਢਾ ਬਹੁਤ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਲਏਗੀ। ਇਸ ਦੀ ਜ਼ਿੰਮੇਵਾਰੀ ਬੇਟਾ ਇਕੱਲੀ ਸਰਕਾਰ ਦੀ ਨਹੀਂ ਹੈ, ਆਮ ਜਨਤਾ ਦੀ ਵੀ ਹੈ ਕਿ ਆਪਣੀਆਂ ਜ਼ਰੂਰਤ ਦੀਆਂ ਚੀਜ਼ਾਂ ਨੂੰ, ਠੀਕ ਹੈ, ਜਿਹੜੀਆਂ ਚੀਜ਼ਾਂ ਜ਼ਰੂਰਤ ਹੈ ਆਪਣੀਆਂ ਲੋੜਾਂ ਨੂੰ ਕੰਟਰੋਲ ਦੇ ਵਿੱਚ ਰੱਖੇ। ਠੀਕ ਹੈ, ਜੇ ਆਪਣੀਆਂ ਅਸੀਂ ਜਿਹੜੀਆਂ ਲੋੜਾਂ ਨੂੰ ਕੰਟਰੋਲ ਦੇ ਵਿੱਚ ਰੱਖਾਂਗੇ, ਕਿਸੇ ਚੀਜ਼ ਦੀ ਵੱਧ ਵਰਤੋਂ ਨਹੀਂ ਕਰਾਂਗੇ, ਨੈਚੁਰਲੀ ਉਹ ਚੀਜ਼ ਜਿਹੜੀ ਕਿ ਸਾਨੂੰ ਮਹਿੰਗੀ ਨਹੀਂ ਖਰੀਦਣੀ ਪਏਗੀ। ਠੀਕ ਹੈ, ਜੇ ਮਹਿੰਗਾਈ ਨਹੀਂ ਹੋਏਗੀ ਤਾਂ ਭ੍ਰਿਸ਼ਟਾਚਾਰੀ ਆਪੇ ਨਹੀਂ ਹੋਏਗੀ। ਇਸ ਤੋਂ ਇਲਾਵਾ ਸਰਕਾਰ ਨੂੰ ਵੀ ਚਾਹੀਦਾ ਹੈ, ਜਿਹੜੇ ਭ੍ਰਿਸ਼ਟਾਚਾਰ ਲੋਕ ਹੈ, ਰਿਸ਼ਵਤਖੋਰ ਲੋਕ ਹੈ, ਜਮ੍ਹਾਂਖੋਰ ਲੋਕ ਹੈ, ਜਿਹੜੇ ਸਮਾਨ ਨੂੰ ਸਟੋਕ ਕਰਕੇ ਰੱਖ ਲੈਂਦੇ ਹੈ, ਉਹਨਾਂ ਨੂੰ ਫੜਿਆ ਜਾਵੇ ਤਾਂ ਜੋ ਇਸ ਸਮੱਸਿਆ ਨੂੰ ਅਸੀਂ ਖਤਮ ਕਰ ਸਕੀਏ ਜੜ ਤੋਂ ਜੀ। ਤੇ ਨੌਜਵਾਨ ਪੀੜ੍ਹੀ ਨੂੰ ਵੀ ਚਾਹੀਦਾ ਹੈ ਕਿ ਉਹ ਅੱਗੇ ਆਉਣ, ਇਸ ਦੇ ਖਿਲਾਫ ਆਵਾਜ਼ ਉਠਾਉਣ, ਨਾ ਤਾਂ ਰਿਸ਼ਵਤ ਦੇਣ ਤੇ ਨਾ ਤਾਂ ਰਿਸ਼ਵਤ ਲੈਣ। ਜੇ ਅਸੀਂ ਅਜਿਹਾ ਕਰਾਂਗੇ ਤਾਂ ਅਸੀਂ ਆਪਣੇ ਭਾਰਤ ਨੂੰ ਸਵਰਗ ਵਰਗਾ ਬਣਾ ਲਵਾਂਗੇ। ਠੀਕ ਹੈ, ਲਾਸਟ ਜੀ ਕੋਟੇਸ਼ਨ ਨੋਟ ਕਰ ਲਓ। ਲੋਕਤੰਤਰ ਨੂੰ ਬਚਾਉਣਾ ਹੈ, ਭ੍ਰਿਸ਼ਟਾਚਾਰ ਮੁਕਤ ਦੇਸ਼ ਬਣਾਉਣਾ ਹੈ। ਠੀਕ ਹੈ, ਲੋਕਤੰਤਰ ਨੂੰ ਬਚਾਉਣਾ ਹੈ, ਭ੍ਰਿਸ਼ਟਾਚਾਰ ਮੁਕਤ ਦੇਸ਼ ਬਣਾਉਣਾ ਹੈ। ਠੀਕ ਹੈ, ਹੋਰ ਵੀ ਜੇ ਕਿਸੇ ਨੂੰ ਆਉਂਦੀ ਹੈ ਤਾਂ ਕੋਟੇਸ਼ਨ ਬੋਲ ਦਿਓ ਬੇਟਾ, ਕੋਈ ਹੋਰ ਕੋਟੇਸ਼ਨ ਆਉਂਦੀ ਹੋਵੇ ਇਸ ਤੋਂ ਇਲਾਵਾ। ਹਾਂਜੀ, ਕਲੀਅਰ ਬੇਟਾ ਸਾਰਾ ਲੇਖ ਸਾਰਿਆਂ ਨੂੰ? ਹਾਂਜੀ, ਲੇਖ ਕਲੀਅਰ ਬੇਟਾ ਸਾਰਾ? ਭੂਮਿਕਾ ਭ੍ਰਿਸ਼ਟਾ, ਹਰ ਪਾਸੇ ਭ੍ਰਿਸ਼ਟਾਚਾਰ, ਪੈਸਾ ਪ੍ਰਧਾਨ, ਦੈਨ ਫਿਰ ਆਪਾਂ ਕੀਤਾ ਭ੍ਰਿਸ਼ਟਾਚਾਰ ਦਾ ਕਾਰਨ ਤੇ ਸਾਰਸ਼। ਓਕੇ, ਕਲੀਅਰ ਹੈ? 4-5 ਕੋਟੇਸ਼ਨ ਵੀ ਲਿਖਾਈਆਂ, ਐਡ ਕਰਨੀਆਂ। ਠੀਕ ਹੈ, ਜੇ ਕੋਟੇਸ਼ਨ ਲਿਖੋਗੇ ਤਾਂ ਹੀ ਫੁੱਲ ਮਾਰਕਸ ਮਿਲਣੇ ਹੈ। ਠੀਕ ਹੈ, ਇਹਦੇ ਮਾਰਕਸ ਫੁੱਲੀ ਮਿਲਣੇ। ਇਹ ਲੇਖ ਬੇਟਾ ਤੁਸੀਂ ਆਪਣੀ ਫੇਅਰ ਨੋਟਬੁੱਕ ਤੇ ਲਿਖ ਲੈਣਾ। ਓਕੇ, ਭ੍ਰਿਸ਼ਟਾਚਾਰ ਦੇਸ਼ ਲਈ ਇੱਕ ਸਰਾਪ, ਵਧਾ ਕੇ ਇਸ ਨੂੰ ਕਰੋ ਨਾ ਪਾਪ। ਗੁੱਡ ਹੈ, ਯੈਸ ਜਾਨਵੀ। ਭ੍ਰਿਸ਼ਟਾਚਾਰ ਬੰਦ ਕਰੋ, ਦੇਸ਼ ਨੂੰ ਬੁਲੰਦ ਕਰੋ। ਹਾਂ, ਵੈਰੀ ਗੁੱਡ, ਭ੍ਰਿਸ਼ਟਾਚਾਰ ਬੰਦ ਕਰੋ, ਦੇਸ਼ ਨੂੰ ਬੁਲੰਦ ਕਰੋ। ਗੁੱਡ, ਠੀਕ ਹੈ, ਓਕੇ। ਚਲੋ ਹੁਣ ਆਪਾਂ ਨੈਕਸਟ, ਆਪਾਂ ਤੁਹਾਡਾ ਟੈਸਟ ਹੈ ਬੇਬੇ ਜੀ ਵਾਰਤਕ ਲੇਖ ਤੇ ਵਿਸਮਿਕ ਵਾਲਾ ਟੋਪਿਕ। ਠੀਕ ਹੈ, ਲਾਸਟ ਟਾਈਮ ਤੁਹਾਡੇ ਗਰਾਮਰ ਵਿੱਚੋਂ ਕਾਫੀ ਮਿਸਟੇਕ ਸੀ, ਇੱਕ ਵਾਰੀ ਆਪਾਂ ਵਿਸਮਿਕ ਵਾਲਾ ਟੋਪਿਕ ਰਿਵਾਈਜ਼ ਕਰ ਲੈਂਦੇ ਹਾਂ। ਓਕੇ, ਤੇ ਵਿਸਮਿਕ ਵਾਲੇ ਕੁਸ਼ਚਨ ਤੁਸੀਂ ਆਪਣੀ ਫਿਅਰ ਨੋਟਬੁੱਕ ਤੇ ਲਿਖਣੇ ਵੀ ਹੈ। ਓਕੇ, ਨੈਕਸਟ ਆਪਾਂ ਰਿਵਾਈਜ਼ ਕਰਦੇ ਹਾਂ ਟੋਪਿਕ ਵਿਸਮਿਕ।
सिलेबस भी थोड़ा ग्रामर के टू टॉपिक है विस्मी दैन मुहावरे ऊड़ा तो लैके हाहे तक ऊड़े वाले सारे एड़े ईड़ी सस्से ते हाहे वाले सारे ठीक है। विस्मी की है विस्मी बेटा वो शब्द होंगे हैं जो साडे मन की खुशी गमी हैरानी ठीक है मन की खुशी गमी हैरानी दे भावों नूं भाव वजू लिखना जे भाव नहीं लिखोगे तो डेफिनेशन गलत है। विस्मी को होंगे जो साढ़े मन की खुशी गमी हैरानी दे भावों नूं प्रगट करते हैं आप कहने विस्मी ठीक है। विस्मिंग शब्द तो बाद आप लाने विस्मिंग चिन्ह की वरतों करते हाँ हूँ तुम्हें किसी भी विस्मिक की किस्म की डेफिनेशन आ सकती है परिभाषा ठीक है। क्वेश्चन आएगा एक परिभाषा वाला एक आएगा चुनौती किस्म विस्मिक भरो ठीक है ठीक है। हरे किस्म करते आप नाइन किस्म है फर्स्ट है संबोधनी विस्मिक संबोधनी विस्मिक संबोधनी विस्मिक केड़े होंगे बेटा डेफिनेशन सुनाएगा कोई संबोधनी विस्मिक हाँ जी एनी वन स्टूडेंट ओनली जी एन जानवी बेटा बाकी बच्चे भी प्लीज हैंड रेज करेगा क्योंकि ग्रामर विचो थोड़े लास्ट टाइम भी मार्क्स घट आए थे 10 मार्क्स ही ग्रामर है दो टॉपिक है मुहावरे ते विस्मिक प्लीज। हाँ जी तनवीन बेटा यस मैम हाँ जी संबोधनी विस्मिक होंगे हैं जेड़े किसी नूं बुलाउण लई वरते जान हाँ ठीक है। वो विस्मिक जो किसी नूं बुलाउण दे लई वरते जान ठीक है। दे शब्द केड़े केड़े है बेटा हाँ जी विस्मिक मान्यवीर मान्यवीर यस मैम डेफिनेशन उन्हें सुनाती इधर एग्जांपल सुना बेटा किड़ी किड़ी एग्जांपल है नी कुड़ी हाँ नी कुड़ी दे मुंडे हो हाँ न्याने हो बच्चे हो ठीक है गुड ठीक है। नी कुड़िए वे मुंडिया या कला नी या ओए मुंडिया के नी वे मुंडिया ओए मुंडिया नी कुड़िए ओए वे ठीक है। केड़े होंगे संबोधनी विस्मी जो किसी संबोधन करने बुलाने के लिए वरते जाते ए पिछे आप लगाने विस्मी चिन्ह ठीक है। जिमें ओए मुंडिया विस्मी चिन्ह ओए मुंडिया विस्मी चिन्ह कोई चज की गल कर कोई सियाणी गल कर के नेक्स्ट है प्रशंसावाचक विस्मिक प्रशंसावाचक विस्मिक हाँ जी प्रशंसावाचक विस्मिक केड़े होंगे है यदि डेफिनेशन हाँ जी ये जानवी बेटा जानवी ਉਹ ਵਿਸਮਿਕ ਜੋ ਮਨ ਦੀ ਖੁਸ਼ੀ ਦੇ ਭਾਵਾਂ ਨੂੰ ਪ੍ਰਗਟ ਕਰਨ ਉਹਨਾਂ ਨੂੰ ਪ੍ਰਸ਼ੰਸਾਵਾਚਕ ਵਿਸਮਿਕ ਕਿਹਾ ਜਾਂਦਾ ਹੈ ਜਿਵੇਂ ਬੱਲੇ ਬੱਲੇ ਸ਼ਾਬਾਸ਼ ਸਦਕੇ ਹਾਂ ਵੈਰੀ ਗੁੱਡ ਕਿ ਵਿੱਚ ਆਪਾਂ ਭਾਵਾਂ ਵਰਜੂ ਲਿਖਣਾ ਅਗਰ ਭਾਵ ਵਰਡ ਨਹੀਂ ਲਿਖੋਗੇ ਗਲਤ ਹੈ ਠੀਕ ਹੈ। ਉਹ ਵਿਸਮੀ ਜੋ ਮਨ ਦੀ ਖੁਸ਼ੀ ਦੇ ਭਾਵ ਨੂੰ ਖੁਸ਼ੀ ਦੇ ਭਾਵ ਵਰਜੂ ਲਿਖਣਾ ਮਨ ਦੀ ਖੁਸ਼ੀ ਦੇ ਭਾਵ ਨੂੰ ਪ੍ਰਗਟ ਕਰਨ ਉਹਨੂੰ ਆਪਾਂ ਕੀ ਕਹਿੰਦੇ ਹਾਂ ਪ੍ਰਸ਼ੰਸਾਵਾਚਕ ਵਿਸਮੀ ਜਿਵੇਂ ਬੱਲੇ ਬੱਲੇ ਸ਼ਾਬਾਸ਼ ਵਾਹ ਬਈ ਵਾਹ ਆਹਾ ਕਮਾਲ ਹੈ ਓਕੇ। ਨੈਕਸਟ ਹੈ ਸ਼ੋਕਵਾਚਕ ਵਿਸਮੀ ਸ਼ੋਕਵਾਚਕ ਵਿਸਮੀ ਦੀ ਡੈਫੀਨੇਸ਼ਨ ਸੁਣਾਓ ਬੇਟਾ ਹਾਂਜੀ ਮਾਨਵੀ ਜੀ ਐਨ ਜਾਨਵੀ ਤੋਂ ਇਲਾਵਾ ਸ਼ੋਕਵਾਚਕ ਵਿਸਮੀ ਸ਼ੋਕਵਾਚਕ ਵਿਸਮੀ ਯੈਸ ਠੀਕ ਹੈ ਬੇਟਾ ਹਾਂਜੀ ਜੀ ਹੈ ਬੇਟਾ ਯੈਸ ਮੈਮ ਉਹ ਵਿਸਮਿਕ ਜਿਹੜੇ ਮਨ ਦੀ ਗਮੀ ਦੇ ਭਾਵਾਂ ਨੂੰ ਪ੍ਰਗਟ ਕਰਨ ਵੈਰੀ ਹਾਏ ਮਾਂ ਹਾਏ ਰੱਬਾ ਅਫਸੋਸ ਤੌਬਾ ਸ਼ਾਬਾਸ਼ ਠੀਕ ਹੈ। ਉਹ ਵਿਸਮਿਕ ਜੋ ਮਨ ਦੀ ਗਮੀ ਦੇ ਭਾਵ ਨੂੰ ਪ੍ਰਗਟ ਕਰਨ ਨੂੰ ਸ਼ੋਕ ਵਾਚਕ ਵਿਸਮਿਕ ਨੇ ਜਿਵੇਂ ਹਾਏ ਮਾਂ
हाय रब्बा उफ ये कड़े होंगे शोक वाचक। अच्छा जी हे परमात्मा ये फिर कड़ा विस्मिक है इतने हाय रब्बा आया जी हाय पर हे परमात्मा जी वो कड़ा होंगे ये सामान्य विद हे परमात्मा कड़ा विस्मिक कड़ा विस्मिक है हे परमात्मा इच्छा वाचक वेरी गुड ठीक है हे परमात्मा आज भी तो इच्छा वाचक है हाय रब्बा आज भी जिते हाय लगा हुआ है आप कहने हाय ठीक है हाय रब्बा लगा हुआ है ओके ना उन्हें शोक वाचक विस्मी ठीक है शोक वाचक विस्मी के ना देर है मन दी गमी दे पाव नू ठीक है पाव वार जो लिखना है गमी दे पाव नू प्रगट करन जिमें हाय माँ हाय रब्बा उफ ठीक है नेक्स्ट है फिटकार वाचक विस्मी फिटकार वाचक विस्मी केड़े होंगे बेटा डेफिनेशन हाँ जी तनवीन हाँ जी तनवीन बेटा तनवीन ओ विस्मिक जेड़े फिटकार जा लानत दे पावनू प्रगट करन जिमें फिटे मुंह बेशर्मा लख लानत शाबाश ठीक है ओ विस्मी जो फिटकार या लानत दे भाव नूं प्रगट करन जिवें लख लानत बेशर्मा इह कहिंदे हुंदे आ फिटकार वाच विस्मी शाबाश ठीक है बाकी आपां कल करांगे इक रिवाइज ते कल बेटा वनगी बुक लैके बैठीए ते बस कंडक्टर स्टोरी रीड करनी है तुहाडे कोलों ही रीड करवानी मैं नहीं रीड करनी ठीक है ते नाल नाल उहदे वन मार्क्स क्वेश्चन करांगे ओके बच्चा बाय बाय बच्चा।